जलंधर के लोग किस मसले तो चाहते ने हल, हर गली हर मोहल्ले जाके करांगे लोगों सीधी ही गल। मेरी गली मेरा मोहल्ला, अज असी पहुंचे वार्ड नंबर 57 के, जिथे जाणांगे लोगों की इत्थे समस्या। इत्थे दिक्कत बहुत ही है, गंदा पानी बहुत आंदा पिया, बहुत ही गंदा पानी आंदा पिया। असी 4-5 महीने की 8-7 महीने हो गए गंदा पानी पींदे नूं, बीमार हो गए तो हजे तो इदा ही गंदा पानी आंदा गा। पानी बिल्कुल भी नहीं देंदे बाजी टाइम, तो हूँ कल भी नहीं आया पानी साडा चढ़िया, अज भी नहीं चढ़िया। पानी गंदा आंदा या पानी आंदा ही नहीं? पानी बिल्कुल गंदा आंदा। असी दूसरा पैप भी ला लिया, पहले लाला सीगा फिर दूसरा पैप ला लिया, वो फिर भी गंदा पानी आंदा, बिल्कुल मट्टी आंदी है भाजी टाइम, इन्नी बो आंदी है बिल्कुल। कल भी इदा का गंदा पानी, बिल्कुल मट्टी है जिदा। हाँ जी, दिक्कत सर यही है, अपने पानी की दिक्कत बहुत है। एक तो पानी गंदा आंदा है, सीवरेज का पानी मिक्स आंदा है, पाइपां जां तां कोई लीकेज हैगी है जिन्हें करके मिक्स सीवरेज का पानी आ रहा है, तो किसी किसी वेले पानी बिल्कुल भी आना बंद हो जाता है। ये प्रॉब्लम बहुत ज़्यादा आ रही है। इस बारे असी कई बार जाके कई जगह अफसरों भी मिले हैं, जिहड़े अपने हैनरी साहब है उन्होंने भी गए हैं, जाके दसिया सारा, तो एक झाड़ू वाला नहीं आता साढ़े एरिए, झाड़ू फेरन वाला नहीं आता। देख सकते हो तुसी बोरियां किदा पत्ते वगैरह खिल रहे हुए हैं, सड़कां गंदियां, आवारा कुत्ते बहुत है गली गली गंद। हाँ जी, प्रॉब्लम तो सर सानू तो अच्छे रहिंदियां नूं, मेरा जन्म इत्थे दा ही है, 1978 दा जन्म है, 45 साल असी यही देख रहे हैं जदों जम्मे पले हैं इत्थे। वादे सारे करते हैं पर खरा कोई नहीं उतरदा। पानी बड़ा गंदा आंदा, काफी साल हो गया इन्हां नूं गंदा पानी बड़ा आंदे, बच्चे भी बड़े बीमार। बड़ी ज्यादा न्याणे साडे बीमार हो जाते हैं, कोई सानू सुनाई है नहीं किसी चीज की भी। असि जाने हाथ खड़े कर देंगे, वोटा लैन इतने खड़े हो जाते आके। पानी बहुत गंदा आंदा भाजी, सारे दे पेट खराब है, उल्टी टटिया लगी सारा नु, पानी साडे तो बिलकुल भी नहीं आया, इन्ना गंदा आंदा बहुत ज्यादा। ये तो साल ही हो जूगा, 7-8 महीने तो हो ही गए, कुछ नहीं किया है हल, ऐदा ही कर दे, करांगे करांगे फिर कदों करोगे, जदों बच्चे इन्ने मंजे ते पै जूगे जदों करांगे, कोई हल नहीं करते है इत्थे। इत्थे पानी गंदा आंदा भरावा, बहुत ज़्यादा दिक्कत होई है, बीमार होए है, टट्टियां भी उल्टियां, बीमार सारी दिहाड़ी बीमारी चलती हैगी ना, तो इत्थे वो ना साडा बुआ देख लिया के इत्थे आके सारे घटर परे टट्टियां, इत्थे बुआ दे अगे रहिंदी हैगियां तो कुछ नहीं करते है साडा, असि तो हम वोट नहीं देने है भाव साडे महल कोई भी आ जाए। ये 2-3 महीने हो गए इत्थे पानी ना, 6 महीने हो गए पानी नु गंदे नु आंदे। साडे पानी की प्रॉब्लम हुई है बहुत ज्यादा, की प्रॉब्लम है? बिल्कुल मिट्टी आंदी है पानी च, गटरा का पानी आंदा वा टूटिया च, स्मैल आंदी बहुत ज्यादा, बच्चे बीमार होए साडे, बहुत ज्यादा बीमार होए है बच्चे, इन्फेक्शन 6 महीने हो गए है यही प्रॉब्लम लै लैके चलदियां नूं, असीं सारे कितें कह कह के थक चुके हैं। पानी साडा गटरा दा भी हल नहीं हुंदा, गटर भी हर टाइम रुके रहिंदे आ, ते पानी दी भी समस्या हल नहीं हुंदी साडी, 6 महीने हो गए असीं तंग हुंदियां नूं, बहुत ज्यादा तंग होए हैं। पीन च पानी भी बाहरों लैके आना पैंदा या मोल लैके आना पैंदा वा, पीन च तो आंदा ही नहीं है पानी। दिक्कत भाजी बहुत ज़्यादा आ रही है, दिक्कत यह आ रही भाजी, पहला नंबर तो जी बहुत ज़्यादा गंदा पानी आता, छप्पड़ का भी वधिया होना साडा, बहुत ज़्यादा गंदा पानी आता पिया वा, उत्तों साडे बच्चे परेशान हो रहे हैं मक्खी मच्छर तो,
ਤੇ ਦੂਜਾ ਨੰਬਰ ਸਾਡਾ ਗਟਰਾ ਦਾ ਕੋਈ ਹੱਲ ਨਹੀਂ ਹੁੰਦਾ ਜੇ ਜਾਂਦੇ ਆ ਤਾਂ ਇਹ ਕਹਿ ਦਿੰਦੇ ਭਾਜੀ ਹੋ ਜਾਊਗਾ ਇਹ ਕਰਦੇ ਕਰਦੇ 7-8 ਮਹੀਨੇ ਹੋ ਗਏ ਸਾਨੂੰ ਪਰੇਸ਼ਾਨੀ 'ਚ ਬਹੁਤ ਜ਼ਿਆਦਾ ਅਸੀਂ ਦੁਖੀ ਹੈਗੇ ਆ ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਇਹ ਸਮੱਸਿਆ ਭਾਜੀ 6-7 ਮਹੀਨੇ ਹੋ ਗਏ ਸਾਨੂੰ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ ਭਾਜੀ ਪਾਣੀ ਤੋਂ ਵੀ ਪਰੇਸ਼ਾਨ ਆ ਕਿਉਂਕਿ ਅਸੀਂ ਤਾਂ ਗਰੀਬ ਬੰਦੇ ਹੈਗੇ ਅਸੀਂ ਕੋਈ ਸ਼ਾਹੂਕਾਰ ਬੰਦੇ ਨਹੀਂ ਆ ਜੀ ਦਿਹਾੜੀਦਾਰ ਬੰਦੇ ਆ ਜੀ ਅਸੀਂ ਆਪਣੇ ਬੱਚਿਆਂ ਨੂੰ ਪਾਲਾਂਗੇ ਕਿ ਜੀ ਅਸੀਂ ਇੱਥੇ ਮੋਟਰਾਂ ਲਵਾਵਾਂਗੇ ਜਿਹਦੇ ਕੋਲ ਜਾਈਏ ਜੀ ਉਹੀ ਸਾਨੂੰ ਇਹੀ ਕਹਿੰਦਾ ਜੀ ਹੋ ਜੂਗਾ ਭਾਜੀ ਉਹ ਕਦੋਂ ਹੋਊਗਾ ਜਦੋਂ ਸਾਡੇ ਭੈਣ ਜਵਾਨ ਮੇਰਾ ਭਰਾ ਭੈਣ ਜੀ ਉਹਦੀ ਵੀ ਦੱਤ ਹੋ ਗਈ ਇੱਦਾਂ ਹੀ ਕਰਕੇ ਢਿੱਡ 'ਚ ਦਰਦ ਹੋ ਗਏ ਪਾਣੀ ਕਰਕੇ ਪਾਣੀ ਇੰਨਾ ਗੰਦਾ ਹੁੰਦਾ ਸੀ ਜਾਈਏ ਕਿਤੇ ਕਿਹਦੇ ਕੋਲ ਜਾਈਏ ਲੋਕ ਤੋਂ ਬੰਦੇ ਸ਼ਾਹੂਕਾਰ ਜਿਹੜੇ ਹੈਗੇ ਉਹ ਤਾਂ ਆਪਣੇ ਘਰੇ ਮਸ਼ੀਨ ਲਵਾ ਲੈਂਦੇ ਪਾਣੀ ਸਾਫ਼ ਕਰਨ ਲਈ ਅਸੀਂ ਕਿੱਥੋਂ ਲਵਾਵਾਂਗੇ 300-400 ਅਸੀਂ ਕਮਾਉਣਾ 500 ਕਮਾ ਲੈਣਾ ਉਹੀ ਆਪਣਾ ਖਰਚਾ ਦੇਖਣਾ ਘਰ ਦਾ ਸਾਡੀ ਸਮੱਸਿਆ ਬਹੁਤ ਜ਼ਿਆਦਾ ਹਾ ਭਾਜੀ ਸਾਡੇ ਮੈਂ ਨਹੀਂ ਪੂਰਾ ਮੁੱਲਾ ਹੀ ਪਰੇਸ਼ਾਨ ਆ ਜੀ ਸਾਡੇ ਗਲੀ ਮੁੱਲਾ ਸਾਰਾ ਵੀ ਸਾਡੀ ਸਮੱਸਿਆ ਸਾਡੀ ਗੱਲ ਸੁਣੀ ਜਾਵੇ ਵੀ ਸਾਡੇ ਸਮੱਸਿਆ ਕੀਤੀ ਜਾਵੇ ਗਟਰਾ ਦੀ ਤੇ ਸਮੱਸਿਆ ਮੇਨ ਪਾਣੀ ਦੀ ਆ ਭਾਜੀ ਇਸ ਮੁੱਲੇ ਦੇ ਵਿੱਚ ਪਾਣੀ ਦੀ ਇੰਨੀ ਸਮੱਸਿਆ ਆ ਰਹੀ ਆ ਕਿ ਬਹੁਤ ਗੰਦਾ ਪਾਣੀ ਆ ਰਿਹਾ ਬਹੁਤ ਗੰਦੇ ਪਾਣੀ ਦੇ ਨਾਲ ਲੋਕ ਬਹੁਤ ਸਾਰੇ ਬਿਮਾਰ ਪਏ ਆ ਔਰ ਉਹਨਾਂ ਨੂੰ ਬਹੁਤ ਸੀ ਐਲਰਜੀ ਹੋਣ ਡਈ ਹੋਈ ਆ ਇਸ ਕਰਕੇ ਅਸੀਂ ਤੁਹਾਡੇ ਅੱਗੇ ਅਪੀਲ ਕਰਦੇ ਹਾਂ ਵੀ ਤੁਸੀਂ ਇਸ ਮੁੱਲੇ ਵੱਲ ਧਿਆਨ ਦੇਵੋ ਬਹੁਤ ਲੋਕ ਬਿਮਾਰ ਪੈ ਰਹੇ ਆ 2-3 ਮਹੀਨੇ ਹੋ ਗਏ ਪਾਣੀ ਸਾਫ਼ ਨਹੀਂ ਗਾ ਰਿਹਾ ਹੈਗਾ 3 ਕੁ ਮਹੀਨੇ ਹੋ ਗਏ ਹੈਗੇ ਆ ਪਾਣੀ ਦੀ ਇੰਨੀ ਸਮੱਸਿਆ ਆ ਰਹੀ ਆ ਬਹੁਤ ਜ਼ਿਆਦਾ ਫਿਰ ਗੁਜ਼ਾਰਾ ਉੱਥੋਂ ਲਿਆਉਂਦੇ ਹਾਂ ਪਾਣੀ ਆਪਣੇ ਜਿਹੜੇ ਬੋਤਲਾਂ ਵਾਲਾ ਪਾਣੀ ਆ ਫਿਲਟਰ ਪਾਣੀ ਲਿਆ ਕੇ ਵਰਤ ਰਹੇ ਹਾਂ ਬਾਹਰ 'ਚ ਪ੍ਰੋਬਲਮ 3 ਕੁ ਮਹੀਨੇ ਤੋਂ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਪਾਣੀ ਦੀ ਪ੍ਰੋਬਲਮ ਆ ਰਹੀ ਆ ਪਾਣੀ ਤਾਂ ਇੰਨਾ ਕੁ ਗੰਦਾ ਆ ਰਿਹਾ ਨਾ ਤਾਂ ਨਹਾਉਣ ਦੇ ਯੋਗ ਹੈਗਾ ਅਤੇ ਨਾ ਪੀ ਨਹਾਉਣ ਦੇ ਜਿਹੜਾ ਯੋਗ ਨਹੀਂ ਹੈਗਾ ਤਾਂ ਪੀਣ ਦੇ ਯੋਗ ਕੀ ਹੋਊਗਾ ਉਹ ਪਾਣੀ ਇਸ ਕਰਕੇ ਪਾਣੀ ਦੀ ਇੰਨੀ ਕੁ ਸਮੱਸਿਆ ਵਾ ਕਿ ਜਿਹਨੂੰ ਕਹਿ ਦਈਏ ਕਿ ਲੈ ਰੱਬ ਦਾ ਨਾਂ ਹਰ ਰੋਜ਼ ਦੀ ਇੱਕ 85 ਰੁਪਏ ਦੀ ਪੇਟੀ ਉੱਥੋਂ ਲੈ ਕੇ ਆਉਂਦੇ ਹਾਂ 2 ਦਿਨ ਚੱਲਦੀ ਪਾਣੀ ਦੀ ਉਹ ਪਾਣੀ ਰਾਜਸਥਾਨ ਵਾਂਗੂ ਵਰਤਿਆ ਜਾ ਰਿਹਾ ਵਾ ਇੱਥੇ ਜਲੰਧਰ ਕਿਸ਼ਨਪੁਰੇ ਮੁਹੱਲੇ ਦੇ ਵਿੱਚ ਜਿੱਦਾਂ ਕਿ ਰਾਜਸਥਾਨ ਪਾਣੀ ਦੀ ਕਿੱਲਤ ਹੈਗੀ ਆ ਰਾਜਸਥਾਨ 'ਚ ਪਾਣੀ ਦੀ ਕਿੱਲਤ ਇੱਦਾਂ ਹੀ ਇੱਥੇ ਪਾਣੀ ਦੀ ਕਿੱਲਤ ਚੱਲਦੀ ਪਈ ਆ ਔਰ ਪਾਣੀ ਦੀ ਜੇਈ ਨੂੰ ਯਾਨੀ ਕਿ ਇੱਥੇ ਦੇ ਜਿੰਨੇ ਵੀ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈਗੇ ਆ ਉਹਨਾਂ ਨੇ ਵੀ ਕਿਹਾ ਗਿਆ ਵਾ ਕਿ ਉਹਨਾਂ ਨੇ ਵੀ ਕੋਈ ਸਰਵੇ ਕਰਦੇ ਪਏ ਆ ਉਹ ਕਹਿੰਦੇ ਜੀ ਅਸੀਂ ਬਾਲ ਖੋਲ੍ਹ ਦਿੱਤਾ ਵਾ ਪਾਣੀ ਠੀਕ ਹੋ ਜੂਗਾ ਪਾਣੀ ਕੋਈ ਠੀਕ ਹੋਣ ਦੀ ਕੋਈ ਸੁਵਿਧਾ ਨਹੀਂ ਹੋ ਰਹੀ ਆ ਜੇ ਕਹਿੰਦੇ ਆ ਉਹ ਕਹਿੰਦੇ ਜੀ ਕਾਰ ਉੱਥੇ ਧਾਨਕ ਮੁੱਲੇ ਦੇ ਵਿੱਚ ਜਿਹੜਾ ਟੂਵਲ ਸੀਗਾ ਪਾਸ ਕਰਾਇਆ ਸੀਗਾ ਪਾਸ ਹੋ ਗਿਆ ਵਾ ਲੱਗ ਗਿਆ ਵਾ ਫੇਲ ਹੋ ਗਿਆ ਉਹ ਫੇਲ ਹੋਣ ਕਰਕੇ ਕਿ ਸਾਡੇ ਯਾਨੀ ਕਿ ਇੱਧਰਲੇ ਕਿਸ਼ਨਪੁਰੇ ਸਾਈਡ ਦੇ ਇੰਨੀ ਕੁ ਪਾਣੀ ਦੀ ਉਹ ਕਿੱਲਤ ਆ ਰਹੀ ਆ ਪੀਣ ਵਾਲੇ ਪਾਣੀ ਦੀ ਨਹਾਉਣ ਵਾਲੇ ਪਾਣੀ ਦੀ ਜਿਹਨੂੰ ਕਹਿ ਦਈਏ ਕਿ ਕਹਿਣ ਦੀ ਹੱਦ ਨਹੀਂ ਹੈਗੀ ਆ ਮੈਂ ਬੇਨਤੀ ਕਰਦਾ ਵਾਂ ਆਦਰਣੀ ਮਾਨਯੋਗ ਕਮਿਸ਼ਨਰ ਸਾਹਿਬ ਜਲੰਧਰ ਤੋਂ ਜੋ ਕਿ ਅੱਜ ਤੋਂ ਮੈਨੂੰ ਪਤਾ ਲੱਗਾ ਕਿ ਨਵੇਂ ਰਿਸ਼ੀ ਸਿੰਘ ਜੀ ਨਵੇਂ ਕਮਿਸ਼ਨਰ ਆਏ ਆ ਉਹਨਾਂ ਅੱਗੇ ਬੇਨਤੀ ਕਰਦਾ ਕਿ ਉਹ ਜਿਹੜੀ ਸਮੱਸਿਆ ਵਾ ਪਾਣੀ ਦੀ ਸਮੱਸਿਆ ਵਾ ਉਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਇੱਕ ਵਾਰੀ ਮੈਂ ਕਹਿੰਦਾ ਪ੍ਰਸ਼ਾਸਨ ਦਾ ਜਿਹੜਾ ਵੀ ਕੋਈ ਹੈਗਾ ਅਫਸਰ ਹੈਗਾ ਵਾ ਇੱਥੇ ਆ ਕੇ ਦੇਖੇ ਕਿ ਸਵੇਰ ਨੂੰ ਪਾਣੀ ਦੀ ਕਿੰਨੀ ਦਿੱਕਤ ਹੁੰਦੀ ਹੈ ਕਿੰਨਾ ਪਾਣੀ ਗੰਦਾ ਆਉਂਦਾ ਜਿੱਦਾਂ ਕਿ ਛੱਪੜ ਦੇ ਵਿੱਚ ਨਹੀਂ ਪਾਣੀ ਹੁੰਦਾ ਮਿੱਟੀ ਵਾਲਾ ਪਾਣੀ ਹੁੰਦਾ ਜੰਗ ਲੱਗਾ ਪਾਣੀ ਇੱਧਰ ਪਾਣੀ ਆ ਰਿਹਾ ਵਾ ਉਹਨੂੰ ਜਲਦ ਤੋਂ ਜਲਦ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਜਲਦ ਤੋਂ ਠੀਕ ਕੀਤਾ ਜਾਵੇ ਇੱਕ ਤਾਂ ਇਹਨੇ ਗਟਰ ਸੀਵਰ ਬਹੁਤ ਬੰਦ ਹੋਏ ਪਏ ਉਹਨੇ ਸਮੈਲ ਬਹੁਤ ਆ ਰਹੀ ਹੈ ਉਦੋਂ ਬੱਚੇ ਵੀ ਘੁੰਮਦੇ ਤੁਹਾਨੂੰ ਪਤਾ ਇਨਫੈਕਸ਼ਨ ਲੱਗੀ ਉਹਨੇ ਉੱਤੋਂ ਪਾਣੀ ਬੜਾ ਗੰਦਾ ਆ ਰਿਹਾ ਆ ਬਹੁਤ ਜ਼ਿਆਦਾ ਪਾਣੀ ਗੰਦਾ ਆ ਕਿ ਜਿੱਦਾਂ ਹੁਣ ਬੱਚੇ ਤੁਹਾਨੂੰ ਪਤਾ ਬਿਮਾਰ ਹੋ ਜਾਣੇ ਆ ਅਤੇ ਇਸ ਲਈ ਤੁਸੀਂ ਇਹਦੀ ਥੋੜ੍ਹੀ ਸਮੱਸਿਆ ਕਰੋ ਜੇ ਜਿਹੜਾ ਥੋੜ੍ਹਾ ਹੱਲ ਹੋਵੇ ਬੱਚੇ ਨਾ ਹੀ ਬਿਮਾਰ ਹੋਣ ਤਾਂ ਵਧੀਆ ਆ ਇਹ ਹੋ ਗਿਆ ਸਾਨੂੰ 2 ਕੁ ਮਹੀਨੇ ਹੋ ਹੀ ਗਏ 2-3 ਮਹੀਨੇ ਹੋ ਹੀ ਗਏ ਆ ਮਤਲਬ ਇਹ ਹੁਣ ਇਹਨਾਂ ਨੂੰ ਦੇਖੋ ਪੁੱਛੋ ਇਹਨਾਂ ਨੂੰ ਕਿਹਾ ਕਹੀਦਾ ਸੀ ਬਹੁਤ ਜਾਣਿਆਂ ਨੂੰ ਮਤਲਬ ਕਿ ਕਿਹਾ ਹੋਇਆ ਆ ਪਰ ਹੁਣ ਪਾਣੀ ਦੀ ਸਮੱਸਿਆ ਤਾਂ ਹੁਣ ਹੈਗੀ ਹੁਣ ਕਹੀਏ ਇਹਨਾਂ ਨੂੰ ਕਹੀਏ ਤਾਂ ਅਸੀਂ ਫਿਰ ਕਹੋਗੇ ਕਿ ਤੁਸੀਂ ਕਹਿੰਦੇ ਹੋ ਫਿਰ ਹੁਣ ਕੀ ਕਰੀਏ ਅਸੀਂ ਬੱਚੇ ਤਾਂ ਸਾਡੇ ਉੱਦਾਂ ਹੀ ਬਿਮਾਰ ਪਏ ਹੋਏ ਆ ਹਨਾ ਹੁਣ ਇਹਨਾਂ ਨੂੰ ਕੀ ਅਸੀਂ ਕਹਿ ਸਕਦੇ ਕਿਉਂਕਿ ਗਟਰ ਵੀ ਬਹੁਤ ਜ਼ਿਆਦਾ ਸਮੈਲ ਮਾਰਦੇ ਪਾਣੀ ਇੱਥੇ ਆ ਜਾਂਦਾ ਇੰਨਾ ਬਹੁਤ ਜ਼ਿਆਦਾ ਭਰ ਜਾਂਦਾ ਪਾਣੀ ਦਾ ਫਿਰ ਉੱਧਰ ਪਾਣੀ ਗੰਦਾ ਬਹੁਤ ਪਾਣੀ ਬਹੁਤ ਗੰਦਾ ਆਉਂਦਾ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦੀ ਜੇ ਪਾਣੀ ਬਹੁਤ ਗੰਦਾ ਆ ਰਿਹਾ ਹਾਂਜੀ ਇਸ ਟਾਈਮ ਤਾਂ ਨਹੀਂ ਹੋਣਾ ਕਿਉਂਕਿ ਮੈਂ ਮੋਟਰ ਹਲੇ ਚਲਾਈ ਨਹੀਂ ਆ ਕਿਉਂਕਿ ਜੇ ਮੋਟਰ ਚਲਾਉਂਦੀ ਨਾ ਸਵੇਰ ਨੂੰ ਵੀ ਆਉਂਦਾ ਹੈ ਬੱਚੇ ਨਹਾ ਕੇ ਨਹੀਂ ਸਕੂਲ ਲੈ ਕਹਿੰਦੇ ਮੰਮੀ ਪਾਣੀ 'ਚ ਸਮੈਲ ਬਹੁਤ ਆ ਰਹੀ ਹੈ ਤੁਸੀਂ ਇਹਦੀ ਥੋੜ੍ਹੀ ਸਮੱਸਿਆ ਕਰੋ ਅਤੇ ਇਹੀ ਸਾਡੀ ਤਾਂ ਹੁਣ ਇਹੀ ਕਹਿ ਸਕਦੇ ਅਸੀਂ ਤਾਂ ਦਿੱਕਤ ਇਹੀ ਹੈ ਇੱਕ ਤਾਂ ਪਾਣੀ ਸਾਰੇ ਮੁੱਲੇ 'ਚ ਭਰ ਜਾਂਦਾ ਗੰਦਾ ਪਹਿਲਾਂ ਤਾਂ ਆਉਂਦਾ ਹੈ ਬਹੁਤ ਹੁਣ ਥੋੜ੍ਹਾ ਇਸ ਵਾਰੀ ਥੋੜ੍ਹਾ ਸਾਫ਼ ਹੈ ਨਹੀਂ ਤਾਂ ਬਹੁਤ ਗੰਦਾ ਪਾਣੀ ਅਸੀਂ 2-3 ਸਾਲ ਪੀਤਾ ਬਹੁਤ ਜ਼ਿਆਦਾ ਆਉਂਦਾ ਰਿਹਾ ਪਰ ਫਿਰ ਹੱਲ ਹੋਇਆ ਬਾਅਦ 'ਚ ਇਹ ਵੀ ਦੌੜਿਆ ਕਾਫ਼ੀ ਵਾਹਵਾ ਵੀ ਦੌੜ ਭੱਜ ਕੀਤੀ ਸਾਰਿਆਂ ਨੇ ਤਾਂ ਪਾਣੀ ਦਾ ਹੱਲ ਹੋਇਆ ਸਾਰਾ ਪਟਾਇਆ ਫਿਰ ਉਸ ਤੋਂ ਬਾਅਦ ਮੇਨ ਸਮੱਸਿਆ ਇਹ ਹੈ ਵੀ ਸਾਨੂੰ ਨਾ ਇਹ ਹੋਣਾ ਚਾਹੀਦਾ
तारा ये कहीं ना कोई हल होगा इन्हों का, ये चक्कर बहुत जरूरी है। इतने पानी भरता सारे महल बहुत ज्यादा, उधरों तो लंघे नहीं जाता, सारे दिक्कत होंगी है, पूरे महल में दिक्कत है। कदों की समस्या है यार? पानी की कई साल से समस्या बच्चे, पर यह है भी जो थोड़े पाइप पे है थोड़ा हल है, नहीं तो पानी तो आता ही आता, मीह पैंता तो काफ़ी पानी आता महल्ले।